वीडियो बना के फिर जिहड़ा जोगा सिंह हैगा जिन्हें वीडियो बनाई है वह फिर ग्रंथी सिंह ब्लैकमेल करता तो उन्होंने कहता भी तेरी घरवाली ने मैं गलत रिलेशन बनाने है उहदे नाल दो तीन वारी लेडी दे नाल इहदी ग्रंथी सिंह की जिहड़ी वाइफ आ उहदे नूं उहनूं ब्लैकमेल करके कहता भी जां तां तुहाडी वीडियो वायरल कर दूंगा बेअदबी करदिआं दी। ओ हेलो हाँ जी मैं कोई गल नहीं गलती मेरे तो हुई है मैनू पता तू हुणे अखा कड्डी जानी ते बाद च तू मैनू की लई बैठी नहीं नहीं और नहीं मिंता मुंता मैं नहीं कढ़ाउणी आ मैं कोई मिंत नहीं कढ़ाउणी गी असीं मिंता नाल तां साडा ढिड नहीं भरदा मैं तेरे नाल सीधी गल नबेड़ी सी मैं सीधी गल नबेड़ी सी मैं कहा भी इहनू कुछ ना कुछ तां सजा मिले भी मैं आ गलती कीती ते मेरे नाल इह होया जे मैं ना करदा फिर चार दिन नू तुसीं समान चक के चले जाणा ठीक है तो तुहानूं इह लगदा हां बई समान चक लिया चलो जी साडी छुट्टी हैं मैनूं नहीं पता गा बस मैनूं तां हां या ना बस मैनूं दूजी गल नहीं चाहीदी मैं कोई लारा नहीं लाउणा सोचांगे सोचण नूं भैं च मैं कहड़ा भी इत्थे तुहाडे तों कोई पुन्न लैणा है ठीक है ना आ कमरा मैं उहनूं फोटोआं पाउणियां वे सारा धोई आने असीं लगे होए 2 घंटे हो गए कंधा नाल भैं चो सारा मल छड्या कुड़ी आ गंद मारिया पे हैं गुरु महाराज दा तुहानूं जमा ही डर नहीं हैगा यार हैलो हां जी हां चलो तुहाडी खुशी है एज यू विश फिर मेरे इनफ इनफ यार मैं नहीं कुछ कर सकदा थैंक यू सर जी पूरा क्लियर कट तुहानूं दिसूगी बस फिर मैं कहना जी फिर बाबा तुहाडे तों वी माड़ा मैं तां साफ कहना सर जी बाबे ने मैं मेनू एक गल सुनो तुसी भी अज तक मैं पहला नहीं बाबे दे उस कमरे दी आ बाबे नूं कमरे दी सुनो जी उस कमरे दी आ मैं जिहड़ी तुसी मेनू गल अगे आखी है ना हां जी भी इस तरह करके कंधा कीतियां पियां मिल जां मैं तां उहदी सारी लैबोरेटरी दी चैकिंग करवाउणी है कि उहनां कंधा ते की है ते फिर गुरु साहब जिहड़े हैगे ने कल्ला तुहाडे घर दे गुरुद्वारे साहिब दा नहीं हैगा ते सारे गुरु साहब फिर गुरु के महिला च प्रकाश होण फिर घरां च तुसी उहनां नूं मान लो उहनूं वरती बड़ी गल दुरवरतों कर रहे हो बिल्कुल सर मैं तो तुहानू मैं जो तुसी कह रहे हो जी दा दुख बड़ा लगा जी भी जे इह गल है ते उहदी पूरी लैबोरेटरी च उहदे लई एजेंसियां आउणगियां एजेंसियां आ के तुहाडी इक इक कण तों सैंपल लैणगियां उह सैंपल किहदा है डीएनए किहदा है ਉਹ ਜੇ ਬਾਬੇ ਦੇ ਸਪਰਮ ਹੋਏ ਤੇ ਬਾਬੇ ਤੇ ਪਰਚਾ ਹੋਊਗਾ 295 ਦਾ ਠੀਕ ਹੈ ਜੀ ਜੇ ਤੁਹਾਡਾ ਹੋਇਆ ਤੇ ਤੁਹਾਡੇ ਤੇ ਹੋਊਗਾ ਜਿਹਦਾ ਵੀ ਹੋਊਗਾ ਉਹ ਤੁਹਾਡੀ ਹਵੇਲੀ ਦੇ ਵਿੱਚ ਕੌਣ ਆਉਂਦਾ ਹੈ ਠੀਕ ਹੈ ਜੀ ਉੱਥੇ ਕੀ ਕੀ ਰੰਗ ਰਲੀਆਂ ਬਣਾਈਆਂ ਜਾਂਦੀਆਂ ਨੇ ਜੇ ਬਾਬੇ ਵਾਲੇ ਅੰਦਰ ਤੁਹਾਡਾ ਰੰਗ ਰਲੀਆਂ ਬਣਾਈਆਂ ਜਾਂਦੀਆਂ ਨੇ ਤੇ ਫਿਰ ਬਾਬੇ ਵਾਲੇ ਅੰਦਰ ਰੰਗ ਰਲੀਆਂ ਬਣਾਉਣੀਆਂ ਤੇ ਫਿਰ ਆਹ ਤਾਂ ਮੈਂ ਪੰਜਾਬ ਚ ਪਹਿਲੀ ਗੱਲ ਵੇਖੀ ਇਹ ਵੇਖੋ ਜੀ ਜਿਹੜਾ ਉਹ ਕਮਰਾ ਹੈ ਨਾ ਜੀ ਉਹਨੂੰ ਬਾਬਾ ਜੀ ਨੂੰ ਅਸੀਂ ਚਾਬੀ ਦਿੱਤੀ ਹੋਈ ਆ ਬਾਬਾ ਜੀ ਲੋਕ ਲਾ ਕੇ ਚਾਬੀ ਲੈ ਕੇ ਚਲੇ ਗਏ ਤੁਹਾਡੀ ਹੈ ਨਾ ਜੀ ਜੇ ਉੱਥੇ ਘਰ ਤੁਹਾਡਾ ਹੈ ਨਿਗਰਾਨੀ ਤੁਹਾਡੀ ਹੈ ਬਾਬਾ ਤੇ ਇੱਕ ਗ੍ਰੰਥੀ ਸਿੰਘ ਹੈ ਉਹ ਤਾਂ ਤੜਕੇ ਰੋਲ ਲਾਈ ਗਈ ਜੇ ਉਸ ਕਮਰੇ ਦੇ ਵਿੱਚ ਕੋਈ ਵੀ ਗੈਰ ਕਾਨੂੰਨੀ ਗਲਤ ਹਾਂਜੀ ਕੋਈ ਵੀ ਗਲਤ ਐਕਟੀਵਿਟੀ ਜੋ ਤੁਸੀਂ ਦੱਸ ਰਹੇ ਹੋ ਚਾਬੀ ਬਾਬਾ ਜੀ ਕੋਲੇ ਹੁੰਦੀ ਹੈ ਜੀ ਘਰੇ ਲੈ ਜਾਂਦੇ ਬਾਬਾ ਜੀ ਬਾਬਾ ਜੀ ਵੀ ਜਾਂਦੇ ਨੇ ਬਾਬਾ ਜੀ ਰੱਖੇ ਤਾਂ ਤੁਸੀਂ ਨੇ ਜੇ ਮਾੜਾ ਬਾਬਾ ਹੈ ਪ੍ਰਾਣੀ ਪ੍ਰਾਣੀ ਸਮੇਂ ਤੋਂ ਕਰਦੇ ਆ ਕੋਈ ਇਤਨੇ ਤੋਂ ਉਹਨਾਂ ਕੀਤਾ ਨਹੀਂ ਜੇ ਉਹ ਪੁਰਾਣੇ ਸਮੇਂ ਤੋਂ ਕਰਦੇ ਆਏ ਤੇ ਪੁਰਾਣੇ ਸਮੇਂ ਤੋਂ ਤੁਹਾਨੂੰ ਨੋਟਸ ਲੈਣਾ ਚਾਹੀਦਾ ਸੀ
ਜੇ ਤੁਸੀਂ ਆਹਦੇ ਜੇ ਵੀ ਕੰਧਾਂ ਹੀ ਲਬੇੜੀਆਂ ਪਈਆਂ ਨੇ ਫਿਰ ਉੱਥੇ ਅੰਦਰ ਤੁਸੀਂ ਕੀ ਕੀ ਕਰਦੇ ਰਹੇ ਹੋਵੋਗੇ ਭਾਵੇਂ ਬਾਬਾ ਹੀ ਹੈ ਫਿਰ ਬਾਬਾ ਗੋਲੀ ਦਾ ਹੱਕਦਾਰ ਹੈਗਾ ਨਾ ਬਿਲਕੁਲ ਬਿਲਕੁਲ ਜੇ ਤੁਸੀਂ ਇਹ ਕਿਹਾ ਨਾ ਕੰਧਾਂ ਲਿਬੜੀਆਂ ਪਈਆਂ ਨੇ ਮੇਰੇ ਕੋਲੇ ਫੋਟੋਆਂ ਹੈਗੀਆਂ ਕੰਧਾਂ ਦਾ ਮੈਂ ਇਹਨੂੰ ਬੜੇ ਵੱਡੇ ਪੱਧਰ ਤੇ ਆਪਾਂ ਇਹਨੂੰ ਤੁਸੀਂ ਵੀ ਸਾਥ ਦਿਓ ਮੈਂ ਬਰਾੜ ਸਾਹਿਬ ਦਾ ਵੀ ਸਾਥ ਲੈਣਾ ਜਿੱਥੇ ਗੁਰੂ ਸਾਹਿਬ ਦੀ ਗੱਲ ਆਊਗੀ ਉੱਥੇ ਕਿਸੇ ਦਾ ਲਿਹਾਜ਼ ਨਹੀਂ ਕੀਤਾ ਜਾਊਗਾ ਹਾਂਜੀ ਹਾਂਜੀ ਬਿਲਕੁਲ ਸਰ ਬਿਲਕੁਲ ਉਹ ਤੁਹਾਨੂੰ ਕਾਲ ਲਾ ਰਹੇ ਸੀ ਬਰਾੜ ਸਾਹਿਬ ਉਹ ਤੁਹਾਡਾ ਫੋਨ ਬਿਜ਼ੀ ਆ ਰਿਹਾ ਸੀ ਉਹ ਨਾ ਰਹੇ ਨੇ ਤੁਹਾਡੇ ਨਾਲ ਗੱਲ ਕਰਦੇ ਆ ਜੀ ਪਲੀਜ਼ ਥੋੜਾ ਕਾਮ ਡਾਊਨ ਪਲੀਜ਼ ਥੋੜਾ ਠੰਡ ਵਰਤਾਓ ਠੀਕ ਹਾਂਜੀ ਪਲੀਜ਼ ਕੁਛ ਨਾ ਕੁਛ ਠੰਡ ਰੱਖੋ ਜੀ ਲਾ ਰਹੇ ਹਾਂ ਗੁਰਦੁਆਰਾ ਪਰ ਉਹਦੀ ਜਨਾਨੀ ਦਾ ਕਸੂਰ ਨੀ ਸੀ ਨਾ ਜਿਹਨੂੰ ਤੁਸੀਂ ਕਹਿ ਰਹੇ ਹੋ ਜੀ ਸਰ ਮੈਨੂੰ ਮੰਨ ਲੋ ਆਫਰ ਹੀ ਕਰ ਰਹੇ ਦੋਵੇਂ ਆਫਰ ਕਰ ਰਹੇ ਨੇ ਨਾ ਜੀ ਜਨਾਨੀ ਬੰਦਾ ਇਹ ਕਹਿ ਰਹੇ ਸੀ ਕੋਈ ਗੱਲ ਨੀ ਤੂੰ ਕਰ ਲਾ ਬਾਬੇ ਨਾਲ ਕੋਈ ਗੱਲ ਨੀ ਹੋਈ ਮੈਂ ਸ਼ਰਤ ਰੱਖੀ ਸੀ ਨਹੀਂ ਨਹੀਂ ਮੈਂ ਕੋਈ ਸ਼ਰਤ ਨੀ ਰੱਖੀ ਬਾਬੇ ਨਾਲ ਕੋਈ ਗੱਲ ਨੀ ਹੋਈ ਨਾ ਮੈਂ ਇਹ ਗੱਲ ਕਹੀ ਆ ਵੀ ਮੰਨ ਲੋ ਮੈਂ ਤੁਹਾਨੂੰ ਫਿਰ ਛੱਡੂਗਾ ਤੁਸੀਂ ਪਹਿਲਾਂ ਮੇਰੇ ਨਾਲ ਏਦਾਂ ਕਰੋ ਇਹ ਗੱਲ ਨੀ ਹੋਈ ਜਦੋਂ ਉੱਥੇ ਅਸੀਂ ਬੈਠੇ ਆ ਕਾਮਨ ਕਿਸੇ ਦੇ ਘਰ ਉੱਥੇ ਇਹਨੇ ਮੈਨੂੰ ਇਹ ਗੱਲ ਕਹੀ ਵੀ ਮੇਰਾ 29 ਤਰੀਕ ਉਹਨੂੰ ਪੁੱਛ ਲਓ ਫੋਨ ਕਰਕੇ ਕਰ ਦੂੰਗਾ ਨਹੀਂ ਮੈਂ ਤਾਂ ਲੇਡੀਜ਼ ਦੀ ਗੱਲ ਕਰਦਾ ਵੀ ਜਦੋਂ ਤੁਸੀਂ ਲੇਡੀਜ਼ ਨਾਲ ਗੱਲਾਂ ਕਰਦੇ ਹੋ ਤੁਸੀਂ ਲੇਡੀਜ਼ ਨੂੰ ਕਹਿੰਦੇ ਹੋ ਨਾ ਵੀ ਮੈਨੂੰ ਵੀ ਤੂੰ ਆ ਜਾ ਇਹਨੂੰ ਇਕੱਲੇ ਨੂੰ ਜਾਣ ਦੇ ਹੋਰ ਟੈਲੀਫੋਨ ਕੀਤਾ ਵੀ ਮੈਂ ਹਬੋਰ ਆ ਗਿਆ ਕਿੱਥੇ ਜੇ ਉਹ ਮੇਰੇ ਕੋਲ ਵੀਡੀਓ ਨੇ ਤੁਸੀਂ ਗਏ ਪਰ ਤੁਸੀਂ ਟੈਲੀਫੋਨ ਕੀਤਾ ਤੁਸੀਂ ਰਸਤੇ ਚ ਵੀ ਉਹਨੂੰ ਟੈਲੀਫੋਨ ਕੀਤਾ ਵੀ ਕਿੱਥੇ ਜੇ ਫਿਰ ਤੁਸੀਂ ਆਖਿਆ ਮੈਡਮ ਨਾਲ ਗੱਲ ਕਰਾ ਦੇ ਉਹਨੇ ਮੈਡਮ ਨਾਲ ਕਰਾਈ ਹੈ ਤੁਸੀਂ ਆਖਿਆ ਵੀ ਇਹਨੂੰ ਇਕੱਲੇ ਨੂੰ ਜਾਣ ਦੇ ਮੇਰੀ ਮੈਡਮ ਨਾਲ ਮੈਂ ਇੱਕ ਮਿੰਟ ਸਰ ਪਲੀਜ਼ ਮਾਈਂਡ ਨਾ ਕਰੋ ਹੁਣ ਤੁਸੀਂ ਮੈਨੂੰ ਕਹੋ ਵੀ ਮੈਂ ਆਪਦੀ ਮੈਡਮ ਨਾਲ ਗੱਲ ਕਰਾ ਨਹੀਂ ਕੌਣ ਕਰਾਉਂਦਾ ਤੁਸੀਂ ਆਖਿਆ ਨਾ ਜਦੋਂ ਵੀ ਮੈਡਮ ਨਾਲ ਗੱਲ ਕਰਾ ਉਹ ਡਰਿਆ ਹੀ ਇੰਨਾ ਸੀਗਾ ਕਿ ਉਹਨੇ ਮੈਡਮ ਨਾਲ ਗੱਲ ਕਰਾਤੀ ਫਿਰ ਤੁਸੀਂ ਚਾਰ ਟੈਲੀਫੋਨ ਨੇ ਤੁਹਾਡੇ ਚੌਥੇ ਟੈਲੀਫੋਨ ਤੇ ਤੁਹਾਡਾ ਆਇਆ ਤੇ ਫਿਰ ਚੌਥੇ ਟੈਲੀਫੋਨ ਤੇ ਤੁਸੀਂ ਆਖਿਆ ਵੀ ਉਹਨੇ ਉਹ ਅੱਗੋਂ ਕਹਿੰਦੀ ਮੈਂ ਤੇਰੀ ਭੈਣਾਂ ਵਰਗੀ ਆ ਸਾਰੀ ਗੱਲ ਉਹਨੇ ਕੀਤੀ ਹੈ ਮੈਂ ਤੁਹਾਡੀ ਭੈਣਾਂ ਵਰਗੀ ਆ ਤੁਸੀਂ ਆਖਿਆ ਕੋਈ ਗੱਲ ਨੀ ਆਪਾਂ ਕਿਹੜਾ ਕਿਸੇ ਨੂੰ ਰੌਲਾ ਪਾਉਣਾ ਦੱਸਣਾ ਹੈ ਜੇ ਉਹਨੇ ਗਲਤੀ ਕੀਤੀ ਤੇ ਉਹਦੀ ਗਲਤੀ ਦੀ ਸਜ਼ਾ ਤਾਂ ਉਹਨੂੰ ਮਿਲਣੀ ਚਾਹੀਦੀ ਨਾ ਠੀਕ ਹੈ ਵੀ ਗਲਤੀ ਉਹਨੇ ਕੀਤੀ ਤੇ ਸਜ਼ਾ ਤੁਸੀਂ ਭੈਣ ਨੂੰ ਦੇ ਰਹੇ ਹੋ ਦੇਖੋ ਮੈਂ ਅੱਗੇ ਮੈਸੇਜ ਲਾਉਣੇ ਨੇ ਮੈਂ ਉਸ ਢੰਗ ਦੇ ਮੈਸੇਜ ਲਾਉਣੇ ਨੇ ਜੀ ਸਰ ਜੀ ਮੈਂ ਕਿਉਂਕਿ ਮੇਰੇ ਕੋਲ ਉਹਨਾਂ ਦੇ ਐਵੀਡੈਂਸ ਹੈਗੇ ਮੈਂ ਲੋਕੇਸ਼ਨ ਭੇਜਦਾ ਮੈਂ ਚੰਡੀਗੜ੍ਹ ਆ ਜੀ ਚਲੋ ਸਰ ਕੋਈ ਨੀ ਸਰ ਠੀਕ ਹੈ ਸਰ ਠੀਕ ਹੈ ਮੈਂ ਇੱਕ ਮਿੰਟ ਤੁਸੀਂ ਨਾ 10 ਮਿੰਟ ਦਿਓ ਮੈਂ ਕਰਦਾ ਡਿਸਕਸ ਕਰਦਾ ਠੀਕ ਹੈ ਸਰ ਸਵੇਰੇ ਤਕਰੀਬਨ 8:30 ਵਜੇ ਦੀ ਗੱਲ ਹੋਏਗੀ ਇਹ ਪਿੰਡ ਸ਼ੇਰਾਂਵਾਲਾ ਦੀ ਘਟਨਾ ਹੈਗੀ ਹੈ ਇਹਦੇ ਵਿੱਚ ਉੱਥੇ ਰਿਟਾਇਰਡ ਬ੍ਰਿਗੇਡੀਅਰ ਸ਼ਮਸ਼ੇਰ ਸਿੰਘ ਉਹਨਾਂ ਦੇ ਘਰ ਦੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ ਦਾ ਪ੍ਰਕਾਸ਼ ਕੀਤਾ ਗਿਆ ਹੋਇਆ ਉਹਨਾਂ ਦੇ ਪ੍ਰਾਈਵੇਟ ਤੌਰ ਦੇ ਉੱਤੇ ਉਹਨਾਂ ਦੇ ਘਰ ਦੇ ਵਿੱਚ ਉਹਨਾਂ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਸੰਭਾਲ ਵਾਸਤੇ ਪਿੰਡ ਦੇ ਹੀ ਇੱਕ ਪਾਠੀ ਸਿੰਘ ਹੈਗਾ ਅਮਰੀਕ ਸਿੰਘ ਉਹਦੀ ਸੇਵਾ ਦੀ ਡਿਊਟੀ ਲਗਾਈ ਹੋਈ ਹੈ ਅਤੇ ਉਹ ਆਪ ਉੱਥੇ ਘਰ ਦੇ ਵਿੱਚ ਰਹਿੰਦੀ ਨਹੀਂ ਜੱਦੀ ਪਿੰਡ 'ਚ ਉਹਨਾਂ ਦਾ ਘਰ ਹੈਗਾ ਉਹ ਘਰ ਦੀ ਸੇਵਾ ਸੰਭਾਲ ਇਹਨਾਂ ਦੀ ਘਰ ਦੀ ਅਤੇ ਪੈਲੀ ਦੀ ਇਹਨਾਂ ਦੇ ਪਿੰਡ ਦਾ ਹੀ ਇੱਕ ਬੰਦਾ ਹੈਗਾ ਜੋਗਾ ਸਿੰਘ ਅਤੇ ਉਹ ਪਿਛਲੇ ਕਈ ਸਾਲਾਂ ਤੋਂ 15-20 ਸਾਲਾਂ ਤੋਂ ਇਹਨਾਂ ਦੇ ਘਰੇ ਉੱਥੇ ਕੇਅਰ ਟੇਕਰ ਦੇ ਤੌਰ ਦੇ ਉੱਤੇ ਉੱਥੇ ਘਰ 'ਚ ਕੰਮ ਕਰਦਾ 22/6 ਨੂੰ ਸਵੇਰੇ 8:30 ਵਜੇ ਇਹ ਜੋਗਾ ਸਿੰਘ ਹੁਣੀ ਜਦੋਂ ਜਾਂਦੇ ਹੈਗੇ ਜਿੱਥੇ ਗੁਰੂ ਮਹਾਰਾਜ ਦਾ ਪ੍ਰਕਾਸ਼ ਕੀਤਾ ਹੋਇਆ ਜੀ ਉਸ ਥਾਂ ਦੇ ਉੱਤੇ ਦੇਖਦੇ ਹੈਗੇ ਆ ਵੀ ਜਿਹੜਾ ਗ੍ਰੰਥੀ ਸਿੰਘ ਬਾਬਾ ਉੱਥੇ ਜਿਹੜਾ ਅਮਰੀਕ ਸਿੰਘ ਉਹ ਕੋਈ ਗਲਤ ਹਰਕਤ ਕਰ ਰਿਹਾ ਸੀਗਾ ਗੁਰੂ ਸਾਹਿਬ ਇੱਕ ਸਾਈਡ 'ਤੇ ਗੁਰੂ ਸਾਹਿਬ ਦੀ ਹਾਜ਼ਰੀ ਆ ਅਤੇ ਉਹ ਦੂਜੇ ਬੈੱਡ 'ਤੇ ਬੈਠ ਕੇ ਗਲਤ ਹਰਕਤ ਜਿਹਨੂੰ ਆਪਾਂ ਮੈਸਟਰਬੇਸ਼ਨ ਵਗੈਰਾ ਕਹਿੰਦੇ ਹੈਗੇ ਹਾਂ ਵੀ ਉਸ ਤਰੀਕੇ ਦੀ ਹਰਕਤ ਕਰਦਾ ਪਿਆ ਇਹ ਉਹਦੀ ਵੀਡੀਓ ਬਣਾਉਂਦੇ ਹੈਗੇ ਆ ਵੀਡੀਓ ਬਣਾ ਕੇ ਫਿਰ ਜਿਹੜਾ ਜੋਗਾ ਸਿੰਘ ਹੈਗਾ ਜਿਹਨੇ ਵੀਡੀਓ ਬਣਾਈ ਆ ਉਹ ਫਿਰ ਗ੍ਰੰਥੀ ਸਿੰਘ ਨੂੰ ਬਲੈਕਮੇਲ ਕਰਦਾ ਅਤੇ ਉਹਨੂੰ ਕਹਿੰਦਾ ਵੀ ਤੇਰੀ ਘਰ ਵਾਲੀ ਨਾਲ ਮੈਂ ਗਲਤ ਰਿਲੇਸ਼ਨ ਬਣਾਉਣੇ ਹੈਗੇ ਆ ਉਹਦੇ ਨਾਲ ਦੋ ਤਿੰਨ ਵਾਰੀ ਲੇਡੀ ਦੇ ਨਾਲ ਇਹਦੀ ਗ੍ਰੰਥੀ ਸਿੰਘ ਦੀ ਜਿਹੜੀ ਵਾਈਫ ਆ
ਉਹਦੇ ਨੂੰ ਉਹਨੂੰ ਬਲੈਕਮੇਲ ਕਰਕੇ ਕਹਿੰਦਾ ਵੀ ਜਾਂ ਤਾਂ ਤੁਹਾਡੀ ਵੀਡੀਓ ਵਾਇਰਲ ਕਰ ਦੂੰਗਾ ਬੇਅਦਬੀ ਕਰਦਿਆਂ ਦੀ, ਨਹੀਂ ਤਾਂ ਤੂੰ ਮੇਰੇ ਨਾਲ ਸਰੀਰਕ ਸੰਬੰਧ ਬਣਾ ਅਤੇ ਉਹਨੂੰ ਮਜਬੂਰ ਕਰਦਾ। ਇਸ ਦੇ ਚੱਲਦਿਆਂ ਕੁਝ ਆਡੀਓ ਵੀਡੀਓ ਜਿਹੜੀਆਂ ਹੈਗੀਆਂ ਸੋਸ਼ਲ ਮੀਡੀਆ 'ਤੇ ਵਾਇਰਲ ਹੁੰਦੀਆਂ, ਜਿਹਦੇ ਚੱਲਦਿਆਂ ਫਿਰ ਸਬ ਡਿਵੀਜ਼ਨ ਮਲੋੜ ਦੀ ਪੁਲਿਸ ਵੱਲੋਂ, ਜ਼ਿਲ੍ਹਾ ਪੁਲਿਸ ਮੁਕਤਸਰ ਸਾਹਿਬ ਵੱਲੋਂ ਇੱਕਦਮ ਪ੍ਰੌਂਪਟ ਐਕਸ਼ਨ ਲੈਂਦਿਆਂ ਜਿਹੜੇ ਦੋਸ਼ੀਆਂ ਇਹਨਾਂ ਨੂੰ ਰਾਊਂਡ ਅਪ ਕੀਤਾ ਗਿਆ ਆ। ਇਹਨਾਂ ਦੇ ਅਗੇਂਸਟ ਅਸੀਂ ਮੁਕੱਦਮਾ, ਦੋ ਮੁਕੱਦਮੇ ਅਸੀਂ ਦਰਜ ਕੀਤੇ ਗਏ ਆ ਵੱਖੋ ਵੱਖਰੇ। ਇੱਕ ਜਿਹੜੀ ਹੈਗੀ ਆ ਗੁਰਪ੍ਰੀਤ ਕੌਰ ਦੇ ਬਿਆਨ ਦੇ ਉੱਤੇ ਮੁਕੱਦਮਾ ਨੰਬਰ 123 ਜਿਹੜਾ ਦਰਜ ਕੀਤਾ ਗਿਆ ਹੈਗਾ ਬਲੈਕਮੇਲਿੰਗ ਦਾ, ਛੇੜਛਾੜ ਦਾ। 124 ਨੰਬਰ ਮੁਕੱਦਮਾ ਅਸੀਂ ਧਾਰਾ 295 ਏ ਦੇ ਤਹਿਤ ਇਹ ਦਰਜ ਕੀਤਾ ਗਿਆ, ਜਿਹੜਾ ਜੋਗਾ ਸਿੰਘ ਜਿਹੜਾ ਬਲੈਕ ਜਿਹਨੇ ਗ੍ਰੰਥੀ ਆ ਜਿਹੜਾ ਅਮਰੀਕ ਸਿੰਘ ਉਹਦੇ ਖਿਲਾਫ਼, ਗ੍ਰੰਥੀ ਸਿੰਘ ਦੇ ਖਿਲਾਫ਼। ਜ਼ਿਲ੍ਹਾ ਪੁਲਿਸ ਵੱਲੋਂ ਇਸ ਤੋਂ ਬਾਅਦ ਜਿਹੜੀ ਮੇਨ ਚੀਜ਼ ਆ ਉਹ ਇਹ ਸੀਗੀ ਵੀ ਸਾਡੇ DSP ਗਿੱਦੜਬਾ ਜਿਹੜੇ ਸਰਦਾਰ ਜਸਵੀਰ ਸਿੰਘ ਪੰਨੂ ਜੀ ਖੁਦ ਸਾਬਤ ਸੂਰਤ ਸਿੱਖ ਨੇ, ਅੰਮ੍ਰਿਤ ਛਕਿਆ ਹੋਇਆ ਅੰਮ੍ਰਿਤਧਾਰੀ ਸਿੱਖ ਨੇ, ਇਹਨਾਂ ਨੂੰ ਅਸੀਂ ਰਿਕੁਐਸਟ ਕੀਤੀ ਵੀ ਤੁਸੀਂ ਜਿੱਥੇ ਬੇਅਦਬੀ ਵਾਲੀ ਸਥਾਨ ਤੋਂ ਤਾਂ ਜੋ ਕੋਈ ਹੋਰ ਘਟਨਾ ਨਾ ਵਾਪਰੇ, ਅਤੇ ਮਹਾਰਾਜ ਨੂੰ ਉਹਨਾਂ ਨੂੰ ਸਵਾਰੀ ਦਾ ਪ੍ਰਬੰਧ ਕਰਕੇ ਪੰਜ ਪਿਆਰਾ ਸਾਹਿਬਾਨ ਦੀ ਹਾਜ਼ਰੀ ਦੇ ਵਿੱਚ ਸਿੱਖ ਮਰਿਆਦਾ ਦਾ ਪੂਰਾ ਧਿਆਨ ਰੱਖਦਿਆਂ ਹੋਇਆ ਪ੍ਰੋਟੋਕਾਲ ਦੇ ਮੁਤਾਬਕ ਮਰਿਆਦਾ ਦੇ ਮੁਤਾਬਕ ਸ਼ਮਸ਼ੇਰ ਸਿੰਘ ਰਿਟਾਇਰ ਬ੍ਰਿਗੇਡੀਅਰ ਉਹਨਾਂ ਦੇ ਘਰ 'ਚੋਂ ਅਸੀਂ ਸ਼ਿਫਟ ਕਰਵਾ ਕੇ ਪਿੰਡ ਦੇ ਵਿੱਚ ਹੀ, ਪਿੰਡ ਸ਼ੇਰਾਂਵਾਲਾ ਦੇ ਵਿੱਚ ਜਿਹੜਾ ਬਾਬਾ ਜੀਵਨ ਸਿੰਘ ਗੁਰਦੁਆਰਾ ਉੱਥੇ ਵਿਰਾਜਮਾਨ ਕੀਤਾ।